अस्सलाम वालेकुम नाज़रीन, मैं हां सरदार कमाल ते तुसी वेख रहे हो सरदार कमाल ऑफिशियल चैनल। सोने रब दी इस कायनात ते एक सूरत साडे को चली गई, जिहड़ी सूरत साडे दिल और अखा च हमेशा रहेगी। वह सन सर अमानुल्लाह खान साहब, साडे थिएटर दी दुनिया दे बेताज बादशाह। अज उन्हां दी एक दूसरी शक्ल असीं तुहानूं बुलावांगे, जिहड़े तुहानूं भुलेखा जरूर पेगा कि यार अमान साहब गए नहीं, अमान साहब है नहीं। ये अमानुल्लाह साहब दे शीरद ने, बड़े खूबसूरत फनकार। आओ मैं तुहाडी उन्हां नाल मुलाकात करवाना। अमान सोना जी, अस्सलाम वालेकुम सोना जी। वालेकुम सलाम जनाब सरदार साहब, की हाल है जनाब तुहाडा? तुसी ठीक हो जी? मैं ठीक हाँ, शुक्र है, बड़ा बड़ा करम शुक्र। बड़ी मेहरबानी, तुसी टाइम कट के तशरीफ लिया अमान सोना जी। अज तुहाडे नाल असीं कोई तुहाडे उस्ताद मोहतरम अमानुल्लाह खान साहब दी गल्लां करांगे और कोई तुहाडे बारे गल्लां करांगे। अमान साहब, तुसी कदों दे इस फील्ड च हो? मैं सर तकरीबन जिहड़ा ना ये कोई 77-78 तो हैगा। फिर तो तुहाडे ते तुहाडे उस्ताद दी स्ट्रगल जिहड़ी है मेरे ख्याल बहुत करीब करीब है। करीब करीब कि अमानुल्लाह साहब जो ड्रामे च नहीं भी सी काम करते ना, इस फील्ड च नहीं सी आए, थिएटर की दुनिया च। बिल्कुल सही। मैं सर उदों भी इन्हां नूं दाता सरकार आ के तो वेखदा हुंदा सर, मैनूं पसंद बड़े सन, स्टूडेंट लाइफ से मेरी। अच्छा जी। तो ये उत्थे इक पोंपू दे नाल लोहे दा स्पीकर जिहा बनाया सी। हाँ जी। वो ना पिपला मिट्ट दी गोलियां वेखदे हुंदे सी, ते अपने जिहड़े सीनियर फनकार सन, मदर शाह साहब, सावन साहब, या फिर लाला सुधीर साहब, जिहड़े उस दौर दे जिहड़े लेजेंड आर्टिस्ट सन अपने, उन्हां दी मैं मिकरी करदे हुंदे, उन्हां दी पैरोडी करदे सी, आवाज़ करदे हुंदे सी, ते मैनूं पसंद बड़े सन, ते मैं इन्हां दे पिछे पिछे फिरदा रहिंदा हुंदा सां। फिर एक टाइम ऐसा आया कि इह हाजी आलम लोहार साहब दे थिएटर च, आलम लोहार साहब दे थिएटर, हाँ जी, आलम लोहार साहब दे वाला साहब, वाला साहब, उन्हां दे थिएटर च जांदे हुंदे सी, तो उन्हां नूं कहिंदे हुंदे सी कि मैनूं इत्थे ना गोलियां वेच लैंदिया करो। अच्छा जी। हाँ जी। यानी कि गोलियां वेचण दा मौका दिओ, परफॉर्मेंस दा मौका भावें ना दिओ। हाँ जी। अच्छा जी। उह कहिंदे हुंदे सी वी गोलियां वेचण दिया करो, उन्हां दा ज़हन इह सी कि अगर मैं इत्थे आ गया तो हौली हौली मैं स्टेज ते वी चढ़ जाऊंगा। बिल्कुल सही। ते हाजी साहब वरी बड़े सख्त भी इहदे सन, ओ जा कम कर जा के तू निकल जा काले आ जा, तू किधर आ गया? बल्कि काला नहीं तू कलीचा है। काला नहीं कलीचा है। अच्छा है जी। यानी इन्हां नूं बाहर कर दिता, इन्हां ने बाहर जाके मजमा ला लिया ना अड़ी दे सामने। अड़ी नूं तुसीं समझदे हो, कुछ लोग ने नहीं समझदे अड़ी नूं। अड़ी उहनूं कहिंदे जी जिहड़ा थिएटर दे बाहर फट्टा जिहा लगा हुंदा, ਉਹਦੇ ਸਾਹਮਣੇ ਜਾ ਕੇ ਤੇ ਇਹਨਾਂ ਨੇ ਆਵਾਜ਼ਾਂ ਬੂਜ਼ਾਂ ਕੱਢਣੀਆਂ ਸ਼ੁਰੂ ਕਰਤੀਆਂ, ਪਬਲਿਕ ਸਾਰੀ ਇਹਨਾਂ ਦੇ ਦੁਆਲੇ ਹੋ ਗਈ, ਟਿਕਟਾਂ ਲੈ ਕੇ ਅੰਦਰ ਜਾਵੇ ਕੋਈ ਨਾ। ਇੱਕ ਸਰਕਾਰੀ ਮਿਰਜ਼ਾ ਸਾਹਿਬ ਹੁੰਦੇ ਸਨ ਉਹਨਾਂ ਦੇ ਮੁਲਾਜ਼ਮ, ਹਾਜੀ ਆਲੋ ਲੋਹਾਰ ਸਾਹਿਬ ਦੇ, ਤੇ ਉਹਨਾਂ ਨੂੰ ਕਹਿਣ ਲੱਗੋ ਕੀ ਗੱਲ, ਪਬਲਿਕ ਨਹੀਂ ਅੰਦਰ ਆਉਣ ਡੀ, ਪਬਲਿਕ ਕਿੱਥੇ ਰਹਿ ਗਈ, ਇੰਨਾ ਰਸ਼ ਬਾਹਰ ਨਜ਼ਰ ਆਉਣ ਡਿਆ, ਤੇ ਉਹ ਅੰਦਰ ਨਹੀਂ ਆਉਣ ਡੇ। ਉਹਨਾਂ ਜਾ ਕੇ ਵੇਖਿਆ ਤੋ ਕਹਿਣ ਲੱਗੇ ਜੀ ਉਹ ਕਾਲਾ ਜਿਹਾ ਮੁੰਡਾ ਨਹੀਂ, ਖਿਲਰੇ ਜਿਹੇ ਵਾਲਾ ਵਾਲਾ, ਉਹਨੇ ਤਾਂ ਬਾਹਰ ਵੱਖਰਾ ਹੀ ਮਜਮਾ ਲਾਇਆ, ਇਹਨੂੰ ਲਿਆਓ ਸੱਦ ਕੇ ਅੰਦਰ, ਇਹਨੇ ਕੀ ਵੱਖਰਾ ਡਰਾਮਾ ਸ਼ੁਰੂ ਕੀਤਾ ਹੈ, ਉਹ ਚੱਲ ਇੱਥੇ ਗੋਲੀਆਂ ਵੇਚ ਰਿਹਾ ਕਰ ਤੂੰ, ਅਤੇ ਇੱਕ ਰੁਪਈਆ ਵੀ ਤੈਨੂੰ ਦਿਆ ਕਰਾਂਗੇ, ਕਿਸੇ ਵੇਲੇ ਕੋਈ ਘਾਟਾ ਵਾਧਾ ਹੋਵੇ ਤਾਂ ਸਟੇਜ 'ਤੇ ਵੀ ਆ ਜਾ ਕਰ। ਵਾਹ। ਫਿਰ ਇੱਕ ਦਿਨ ਲਿਆਕਤ ਬਾਦਲ ਸਾਹਿਬ, ਸਾਡੇ ਸੀਨੀਅਰ ਮੋਸਟ, ਲਿਆਕਤ ਬਾਦਲ ਸਾਹਿਬ ਅੱਲਾਹ ਉਹਨਾਂ ਨੂੰ ਸਲਾਮਤ ਰੱਖੇ, ਆਮੀਨ, ਚੰਗ ਤੋਂ ਬਿਲੋਂਗ ਕਰਦੇ ਜੀ, ਚੰਗ ਤੋਂ। ਮੇਰੀ ਉਹਨਾਂ ਨਾਲ ਕੋਈ ਜ਼ਿੰਦਗੀ 'ਚ ਦੋ ਚਾਰ ਮੁਲਾਕਾਤਾਂ ਹੈ ਨੇ, ਬੜੇ ਨਫੀਸ ਇਨਸਾਨ ਔਰ ਬੜੇ ਹੀ ਸੁਚਲ ਫਨਕਾਰ, ਸੁਚਲ ਫਨਕਾਰ ਸਰ। ਉਹਨਾਂ ਨੇ ਉਹ ਕਿਤੇ ਪਿੰਡ ਗਏ ਸਨ ਚੰਗ। ਅੱਛਾ ਜੀ। ਅਤੇ ਉਹ ਲੇਟ ਹੋ ਗਏ, ਇਹਨਾਂ ਨੇ ਸਾਰਿਆਂ ਨੇ ਕਹਿ ਕੁਆ ਕੇ ਨਾ ਅਤੇ ਅਮਾਨੁੱਲਾ ਸਾਹਿਬ ਨੂੰ ਸਟੇਜ 'ਤੇ ਚੜ੍ਹਾ ਦਿੱਤਾ। ਵਾਹ। ਇਹੋ ਜਿਹੇ ਸਟੇਜ 'ਤੇ ਗਏ ਨੇ ਕਿ ਲੋਕ ਭੁੱਲ ਹੀ ਗਏ ਕਿ ਆਲਮ ਲੋਹਾਰ ਸਾਹਿਬ ਨੂੰ ਸੁਣਨਾ। ਉਹਨਾਂ ਨੇ ਵੀ ਜਾਣਾ ਪਿੱਛੋਂ, ਉਹਨਾਂ ਨੇ ਆਉਣਾ ਸੀ ਤਾਂ ਕਿ ਜਿਹੜੇ ਪਹਿਲੇ ਸਿੰਗਰ ਗਾ ਕੇ ਗਏ ਸਨ ਕੌਮੇਡੀ ਨੂੰ ਭੇਜ ਕੇ, ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਵਾਸ਼ ਕਰੀਦਾ, ਲੋਕਾਂ ਦਾ ਜ਼ਿਹਨ ਸਾਈਡ 'ਤੇ ਕਰੀਦਾ, ਉਹਦੇ ਬਾਅਦ ਫਿਰ ਜਿਹੜੇ ਨਾਲ ਹਾਜੀ ਆਲਮ ਲੋਹਾਰ ਸਾਹਿਬ ਆਉਂਦੇ ਹੁੰਦੇ ਸੀ। ਸਹੀ। ਐਸਾ ਕੰਮ ਕੀਤਾ ਅਮਾਨੁੱਲਾਹ ਸਾਹਿਬ ਨੇ, ਐਸਾ ਕੰਮ ਕੀਤਾ ਕਿ ਲੋਕ ਭੁੱਲ ਹੀ ਗਏ ਕਿ ਅਸੀਂ ਹਾਜੀ ਆਲਮ ਲੋਹਾਰ ਸਾਹਿਬ ਨੂੰ ਸੁਣਨਾ ਹੈ। ਮਤਲਬ 77-78 ਤੋਂ ਤੁਸੀਂ ਅਮਾਨੁੱਲਾਹ ਸਾਹਿਬ ਦੇ ਪਿੱਛੇ ਫਿਰ ਰਹੇ ਸੀ ਕਿ ਤੁਹਾਨੂੰ ਇਤਨੇ ਅੱਛੇ ਲੱਗਦੇ ਸਨ, ਅਤੇ ਫਿਰ ਸ਼ਾਗਿਰਦੀ ਤੁਸੀਂ ਕਿਹੜੇ ਦੌਰ ਜਾ ਕੀਤੀ ਉਹਨਾਂ ਦੀ? ਸ਼ਾਗਿਰਦੀ ਉਹਨਾਂ ਦੀ ਮੈਂ ਕੀਤੀ ਜਦੋਂ ਇਹਨਾਂ ਨੇ ਸਿਕਸਰ ਕੀਤਾ ਨਾ। ਅੱਛਾ ਜੀ। ਉਦੋਂ ਕਾਲੀ ਕਲੂਟੀ ਕੇ ਨਖਰੇ ਬੜੇ, ਜਦੋਂ ਸਲਾਹ 3 ਚ ਪਹਿਲੋਂ ਡਰਾਮੇ ਹੁੰਦੇ ਸੀ, ਫਿਰ ਰਾਹਤ ਹਾਲ 'ਚ ਹੁੰਦੇ ਹੁੰਦੇ ਸੀ, ਫਿਰ YMCA ਹਾਲ ਹੁੰਦਾ ਸੀ, ਉੱਥੇ ਹੁੰਦੇ ਹੁੰਦੇ ਸਨ। ਬਿਲਕੁਲ ਸਹੀ। ਫਿਰ AG ਆਫਿਸ ਅੰਦਰ ਇੱਕ ਹਾਲ ਹੁੰਦਾ ਸੀ ਜਿੱਥੇ ਕਦੀ ਆਪਣੇ ਸਖੀ ਸਰਵਰ ਸਾਹਿਬ ਜਾ ਕੇ, ਹੁਣ ਵੀ ਉਹ ਬੈਡਮਿੰਟਨ 'ਚ ਖੇਡਦੇ ਨੇ। ਬਿਲਕੁਲ ਸਹੀ। ਉੱਥੇ ਹੁੰਦੇ ਹੁੰਦੇ ਸਨ, ਅਤੇ ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਹਾਂ ਕਿ ਮੈਂ, ਮੈਨੂੰ ਕੋਈ ਵੀ ਪੁੱਛਦਾ ਸੀ ਅਤੇ ਮੈਂ ਕਹਿੰਦਾ ਹੁੰਦਾ ਹਾਂ ਜੀ ਮੈਂ ਅਮਾਨੁੱਲਾਹ ਸਾਹਿਬ ਦਾ ਸ਼ਾਗਿਰਦ ਹਾਂ।
ਸਹੀ ਇਹਨਾਂ ਨੂੰ ਕੋ ਪੁੱਛੇ ਤੁਸੀਂ ਕਹਿੰਦੇ ਨਹੀਂ ਇਹ ਮੇਰਾ ਸ਼ਗਿਰਦ ਨਹੀਂ ਅੱਛਾ ਨਹੀਂ ਨਹੀਂ ਉਹ ਤਾਂ ਸ਼ਕਲੋ ਸੂਰਤ ਤੋਂ ਤੁਸੀਂ ਅਗਰ ਭਾਈ ਵੀ ਕਹਿੰਦੇ ਬੇਟਾ ਵੀ ਕਹਿੰਦੇ ਤਾਂ ਲੋਕਾਂ ਨੇ ਮੰਨ ਲੈਣਾ ਸੀ ਕਿ ਯਾਰ ਮੰਨ ਲਓ ਸਾਡਾ ਭਾਈ ਹੈ ਜਾਂ ਉਹਨਾਂ ਦਾ ਬੇਟਾ ਹੈ ਜਾਂ ਉਹਨਾਂ ਦਾ ਸ਼ਗਿਰਦ ਹੈ ਅਤੇ ਤੁਹਾਨੂੰ ਉਸਤਾਦ ਉਹਨਾਂ ਨੇ ਸਪੋਰਟ ਕੀਤੀ ਕਦੀ ਜ਼ਿੰਦਗੀ 'ਚ ਹਾਂਜੀ ਬੜੀ ਸਪੋਰਟ ਕੀਤੀ ਅੱਛਾ ਜੀ ਬੜੀ ਸਪੋਰਟ ਕੀਤੀ ਉਸੇ ਤਰ੍ਹਾਂ ਮੇਰਾ ਹਰ ਤਰ੍ਹਾਂ ਖਿਆਲ ਰੱਖਿਆ ਲੇਕਿਨ ਮੈਨੂੰ ਇੱਕ ਡਰਾਮਾ ਨਹੀਂ ਕਹਿ ਕੇ ਦੁਆਇਆ ਅੱਛਾ ਜੀ ਹਾਂਜੀ ਇੱਕ ਡਰਾਮਾ ਨਹੀਂ ਕਹਿ ਕੇ ਦੁਆਇਆ ਕਾਫੀ ਦੇਰ ਬਾਅਦ ਅਲਹਮਰਾ ਦੀ ਕੰਟੀਨ 'ਤੇ ਬੈਠੇ ਸਾਂ ਨਸ਼ੀਲਾ ਸਾਹਿਬ ਬੈਠੇ ਸੀ ਆਪਣੇ ਸੀਨੀਅਰ ਆਰਟਿਸਟ ਅੱਲਾ ਜਨਰਲ ਸਿਪ ਨਿਸਾਰ ਬਾਟ ਸਾਹਿਬ ਬੈਠੇ ਸੀ ਸਹੀ ਸਿੱਖੀ ਸਾਹਿਬ ਬੈਠੇ ਸਨ ਅਤੇ ਕਹਿਣ ਲੱਗੇ ਕਿ ਮਾਨ ਸੋਹਣੇ ਪੁੱਤਰ ਤਿੰਨ ਦੁੱਖ ਤਾਂ ਹੋਏ ਗਏ ਇਸ ਗੱਲ ਦਾ ਕਿ ਲਾਟੂ ਨੂੰ ਕੰਮ ਦਵਾਉਂਦੇ ਨੇ ਵੀਰਜੀ ਨੂੰ ਦਵਾਉਂਦੇ ਨੇ ਸਈਦ ਨੂੰ ਦਵਾਉਂਦੇ ਨੇ ਪਰਵੇਜ਼ ਖਾਨ ਨੂੰ ਦਵਾਉਂਦੇ ਨੇ ਮੇਰੇ ਵਾਰੀ ਨਹੀਂ ਕਿਸੇ ਨੂੰ ਕਹਿੰਦੇ ਪੁੱਤਰ ਮੈਂ ਚਾਹੁੰਦਾ ਹਾਂ ਕਿ ਮੈਨੂੰ ਲੱਗਦਾ ਸੀ ਕਿ ਤੇਰੇ ਅੰਦਰ ਇੱਕ ਫਨਕਾਰ ਲੁਕਿਆ ਉਹਨੂੰ ਤੂੰ ਬਾਹਰ ਕੱਢੇ ਅਤੇ ਆਪਣੇ ਪੈਰਾਂ 'ਤੇ ਖਲੋ ਕੇ ਮੈਨੂੰ ਆਪ ਵਿਖਾਵੇ ਵਾਹ ਕੋਈ ਤਾਂ ਮੇਰਾ ਪੁੱਤਰ ਐਸਾ ਹੋਵੇ ਜਿਹੜਾ ਗੈਰਤੀ ਹੋਵੇ ਸਹੀ ਜਿਹੜਾ ਮੈਨੂੰ ਕੰਮ ਕਰਕੇ ਵਿਖਾਵੇ ਸਹੀ ਇਸ ਤੋਂ ਮੈਂ ਤੈਨੂੰ ਨਹੀਂ ਕੰਮ ਦਵਾਇਆ ਕਿ ਤੂੰ ਸਿਫਾਰਸ਼ੀ ਐਕਟਰ ਨਾ ਬਣ ਜਾਵੇਂ ਜ਼ਿੰਦਾ ਮੈਂ ਕਿਹਾ ਬਾਬਾ ਜਾਨੀ ਇਹ ਵੀ ਤੁਸੀਂ ਮੇਰੇ 'ਤੇ ਅਹਿਸਾਨ ਕੀਤਾ ਮੈਂ ਜ਼ਮੀਨ 'ਤੇ ਬਹਿ ਕੇ ਸਾਰਿਆਂ ਦੇ ਸਾਹਮਣੇ ਲੱਤਾਂ ਘੁੱਟਣ ਲਿਆਉਂਦਾ ਉਹਨਾਂ ਦੀ ਬੜੀ ਖਿਦਮਤ ਕੀਤੀ ਫਿਰ ਤੁਸੀਂ ਕਿਹੜੀ ਫੀਲਡ ਅਪਣਾਈ ਕਿ ਥੀਏਟਰ 'ਤੇ ਤੁਸੀਂ ਮੇਰੇ ਖਿਆਲ ਕੰਮ ਕੀਤਾ ਲੇਕਿਨ ਥੋੜ੍ਹਾ ਕੀਤਾ ਨਹੀਂ ਜੀ ਥੀਏਟਰ ਬੜਾ ਕੀਤਾ ਸਰ ਅੱਛਾ ਜੀ ਤੁਸੀਂ ਜਦੋਂ ਨਵੇਂ ਨਵੇਂ ਆਏ ਸੋ ਯਾਨੀ ਕਿ ਉਸ ਕਦਰ ਨਹੀਂ ਕੀਤਾ ਜਿਸ ਤਰ੍ਹਾਂ ਕਿ ਤੁਸੀਂ ਜਿਹਨਾਂ ਦੋਸਤਾਂ ਦੇ ਨਾਂ ਲਏ ਨੇ ਲਾਟੂ ਹੋ ਗਿਆ ਬਿਰਜੂ ਹੋ ਗਿਆ ਸਈਦ ਹੋ ਗਿਆ ਇਹ ਸਭ ਲੋਕ ਉਮਾਨ ਸਾਹਿਬ ਦੇ ਨਾਲ ਨਾਲ ਲਏ ਨੇ ਪ੍ਰਵੇਸ਼ ਖਾਨ ਸਾਹਿਬ ਹੋ ਗਏ ਇਹ ਨਾਲ ਨਾਲ ਰਹੇ ਨੇ ਹਾਂਜੀ ਔਰ ਤੁਸੀਂ ਫਿਰ ਉਸ ਟਰਨੋਰ 'ਚੋਂ ਕਿਤੇ ਔਫ ਹੋਏ ਹੋ ਕਿਤੇ ਸੱਜੇ ਖੱਬੇ ਹੋ ਗਏ ਹੋ ਉਹ ਸੱਜੇ ਖੱਬੇ ਇਹ ਹੋ ਗਿਆ ਕਿ ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਸਾਂ ਕਿ ਮੈਨੂੰ ਵਨ ਮੈਨ ਸ਼ੋਅ ਵੀ ਦੱਸੋ ਹਾਂ ਇਹ ਮੈਨੂੰ ਕਹਿਣ ਲੱਗੇ ਕਿ ਜੇ ਤਾਂ ਪੁੱਤਰ ਤੂੰ ਕਰਨਾ ਨਾ ਵਨ ਮੈਨ ਸ਼ੋਅ ਅਤੇ ਫਿਰ ਨਿਸਾਰ ਬਾਟ ਸਾਹਿਬ ਕੰਮ ਕਰਦੇ ਨੇ ਨਿਸਾਰ ਬਾਟ ਸਾਹਿਬ ਸਾਡੇ ਪਾਕਿਸਤਾਨ ਦੇ ਵਾਹਦ ਐਸੇ ਫਨਕਾਰ ਹੋਏ ਨੇ ਕਿ ਮੈਂ ਸਮਝਣਾ ਕਿ ਜਿਹੜੇ ਕਿਧਰੇ ਰੱਖ ਕੇ ਵੀ ਹਿੰਦੁਸਤਾਨ ਦੀ ਟੱਕਰ ਉੱਤੇ ਅਸੀਂ ਰੱਖ ਕੇ ਉਹਨਾਂ ਨੂੰ ਕਹਿ ਸਕੀਏ ਜੀ ਇਹ ਸਾਡੇ ਨਿਸਾਰ ਬਾਟ ਸਾਹਿਬ ਨੇ ਤਾਂ ਪੂਰਾ ਹਿੰਦੁਸਤਾਨ ਬੁਲਾ ਲਓ ਅਤੇ ਆ ਜਾਓ ਇਹਨਾਂ ਨਾਲ ਕੰਮ ਕਰਕੇ ਵੇਖ ਲਓ ਬਿਲਕੁਲ ਐਸਾ ਹੀ ਐਸੇ ਮਮਿਕਰੀ ਉਹਨਾਂ ਨੇ ਕੀਤੀ ਐਸੇ ਉਹਨਾਂ ਨੇ ਜਿਹੜੇ ਸਾਜ਼ ਹੱਥ ਨਾਲ ਨਹੀਂ ਵੱਜ ਸਕਦੇ ਉਹਨਾਂ ਨੇ ਆਪਣੇ ਮੂੰਹ ਨਾਲ ਵਜਾ ਦਿੱਤੇ ਉਹ ਫਿਰ ਇਹ ਹੋਇਆ ਜੇ ਕਿ ਮੈਨੂੰ ਉਹਨਾਂ ਨੇ ਵਟਸਐਪ ਉਹਨਾਂ ਕੋਲ ਭੇਜ ਦਿੱਤਾ ਕਹਿਣ ਲੱਗੇ ਲਓ ਜੀ ਇਹ ਮੇਰਾ ਬੱਚਾ ਹੈ ਇਹਨੂੰ ਹੁਣ ਤੁਸੀਂ ਫੜੋ ਤੇ ਤਿਆਰ ਕਰੋ ਯਾਨੀ ਕਿ ਉਸਤਾਦ ਉਹਨਾਂ ਨੇ ਤੁਹਾਨੂੰ ਸਪੁਰਦ ਕੀਤਾ ਨਾ ਜੀ ਮੈਨੂੰ ਨਿਸਾਰ ਬਾਟ ਸਾਹਿਬ ਦੇ ਨਿਸਾਰ ਬਾਟ ਸਾਹਿਬ ਨੇ ਸਪੁਰਦ ਕੀਤਾ ਫਿਰ ਵਨ ਮੈਨ ਸ਼ੋਅ ਤੇ ਆ ਗਏ ਫਿਰ ਵਨ ਮੈਨ ਸ਼ੋਅ ਮੈਂ ਕਰਨ ਲੱਗ ਪਿਆ ਫਿਰ ਬੜਾ ਹੀ ਅਰੂਜ ਸੀ ਵਨ ਮੈਨ ਸ਼ੋਅਾਂ ਦਾ ਇੰਨਾ ਅਰੂਜ ਸੀ ਕਿ ਸਾਡੇ ਕੋਲ ਟਾਈਮ ਹੀ ਨਹੀਂ ਸੀ ਹੁੰਦਾ ਇਹ ਤਾਂ ਭਲਾ ਹੋਵੇ ਇਹਨਾਂ ਦਾ ਜਿਨ੍ਹਾਂ ਨੇ 10 ਵਜੇ ਤੱਕ ਸ਼ਾਦੀ ਹਾਲ ਦਾ ਟਾਈਮ ਕੀਤਾ ਠੀਕ ਹੋਇਆ ਅਤੇ ਸਾਨੂੰ ਘਰ ਬਾਤ ਅਜੇ ਸਾਡੇ ਹੁਕਮਰਾਨ ਸਾਡੀ ਰੋਟੀ ਦੇ ਵਾਰਸ ਬਣੇ ਫਿਰਦੇ ਨਾ ਇਹ ਨਹੀਂ ਪਤਾ ਕਿ ਖਾਲੂ ਕੁੱਲ ਰਾਜ਼ਗੀ ਨੂੰ ਉੱਪਰ ਬੈਠੇ ਬੇ ਸ਼ੱਕ 'ਚ ਕੋਈ ਸ਼ੱਕ ਨਹੀਂ ਅੱਲਾ ਬਿਹਤਰ ਰਿਜ਼ਕ ਦੇਣ ਵਾਲਾ ਹੈ ਮਾਲਕ ਨੇ ਸਭ ਨੂੰ ਰਿਜ਼ਕ ਤਾਂ ਕਰਨਾ ਤੰਗੀ ਆਉਂਦੀ ਵਕਤੀ ਤੌਰ 'ਤੇ ਲੇਕਿਨ ਇਹ ਵਕਤ ਨਿਕਲ ਜਾਂਦਾ ਹੁੰਦਾ ਅੱਲਾ ਹੋਰ ਰਾਹ ਕੱਢ ਦਿੰਦਾ ਅਤੇ ਆਪਣਾ ਉਸਤਾਦ ਦਾ ਕੋਈ ਯਾਦਗਾਰ ਵਾਕਿਆ ਜਿਹੜਾ ਤੁਹਾਨੂੰ ਯਾਦ ਹੋਵੇ ਤੁਸੀਂ ਹੱਸਦੇ ਹੋ ਇਕੱਲੇ ਯਾਰ ਅਮਾਨ ਸਾਹਿਬ ਨੇ ਤੁਹਾਨੂੰ ਕੀ ਗੱਲ ਕਹੀ ਮੈਨੂੰ ਜਾਂ ਉਸਤਾਦ ਉਹਨਾਂ ਦੇ ਭੁਲੇਖੇ ਤੁਹਾਨੂੰ ਲੋਕ ਜੁਗਤਾਂ ਕਰਕੇ ਹੁਣ ਕਿ ਮਾਨ ਲਾ ਖਲੋਤਾ ਤੁਸੀਂ ਬਚ ਕੇ ਹੋ ਹਾਂ ਇਹ ਵੀ ਇੱਕ ਵਾਕਿਆ ਹੋਇਆ ਸੀ ਅੱਛਾ ਜੀ ਗੁਜਰਾਂ ਵਾਲੇ ਸੀ ਨਾ ਅੱਗੇ ਜਾ ਕੇ ਚੰਦ ਦੇ ਕਿਲੇ ਦੇ ਕੋਲ ਇੱਕ ਸ਼ਾਦੀ ਹਾਲ ਹੈਗਾ ਉੱਥੇ ਮੈਂ ਸ਼ੋਅ ਕਰਨ ਡਿਆ ਤੂੰ ਉਸ ਫੈਮਿਲੀ ਦੇ ਕੋਈ ਦੋਸਤ ਹੈਗੇ ਸਨ ਸਿੱਖ ਇੰਗਲੈਂਡ ਤੋਂ ਆਏ ਸਨ ਉਹ ਜਿਸ ਵੇਲੇ ਮੈਂ ਐਂਟਰੀ ਕਰਕੇ ਥੱਲੇ ਉਤਰਿਆ ਤੂੰ ਉਖਰੇ ਉਹ ਠੀਕ ਹੋਏ ਸਨ ਉਹ ਸਿੱਖ ਨੇ ਮੈਨੂੰ ਜੱਫੀ ਪਾੜੀ ਉਹ ਹੋਰ ਵੀ ਮਾਨੂਲਾ ਸੁਣਾ ਕਿੱਦਾਂ ਫਿਰ ਉਹ ਟੇਕਿਆ ਹੁਣ ਤੂੰ ਮੈਨੂੰ ਪਛਾਣ ਤੇ ਲੱਕ 'ਚ ਮੇਰੇ ਘਸੁੰਨ ਮਾਰੀ ਜਾਣ ਮੈਨੂੰ ਮੁੱਕੇ ਮਾਰੀ ਜਾਣ ਉਹ ਮੈਂ ਕਿਹਾ ਸਰਦਾਰ ਜੀ ਤੁਸੀਂ ਮੇਰੀ ਗੱਲ ਤਾਂ ਸੁਣੋ ਆਹ ਗੱਲ ਕਿਹੜੀ ਹੈ ਵੀ ਉੱਥੇ ਤੂੰ ਜਦੋਂ ਗਿਆ ਸਾਡੇ ਕੋਲ ਇੰਗਲੈਂਡ ਦੇ ਵਿੱਚ ਆਪਾਂ ਤੇਰੀ ਕਿੱਡੀ ਸੇਵਾ ਕੀਤੀ ਕਿੱਡੀ ਮਹਿਮਾਨਨਵਾਜ਼ੀ ਕੀਤੀ ਆ ਅਤੇ ਇੱਥੇ ਤੂੰ ਸਾਨੂੰ ਮੂੰਹ ਨਹੀਂ ਲਾਉਣ ਡਿਆ ਉਹ ਜਾ ਮਾਨੂਲਾ ਤੂੰ ਤਾਂ ਫਿਰ ਪਾਕਿਸਤਾਨੀ ਨਿਕਲਿਆ ਮੈਨੂੰ ਘਸੁੰਨ ਵੀ ਚੰਗੇ ਟਕਾਵੇਂ ਠੋਕਣ ਡਿਆ ਉਹ ਮੈਂ ਕਿਹਾ ਮੰਨ ਨਹੀਂ ਜਾ ਮੈਂ ਕਿਹਾ ਬੜੀ ਗੱਲ ਹੈ ਸਰਦਾਰ ਜੀ ਤੁਹਾਡੀ ਪਹਿਚਾਣ ਇਹ ਨਹੀਂ ਉਹ ਭੁਲੇਖਾ ਖਾ ਗਏ ਤੁਸੀਂ ਮੰਨ ਗਏ ਮੈਂ ਡਰਦਾ ਹੀ ਮੰਨ ਗਏ ਬੜੀ ਗੱਲ ਹੈ ਸਰਦਾਰ ਜੀ ਤੁਸੀਂ ਪਛਾਣ ਹੀ ਲਿਆ ਖਰ ਫਿਰ ਇੱਥੇ ਅਸੀਂ ਦੁਨੀਆ ਨਿਊਜ਼ 'ਤੇ ਹੈਗੇ ਸਾਂ ਅੱਛਾ ਅਤੇ ਅਮਾਨੁੱਲਾ ਸਾਹਿਬ ਹੋਰਾਂ ਨੂੰ ਕੋਈ ਪਾਰਟੀ ਮਿਲਣ ਆਈ ਦੁਬਈ ਤੋਂ ਅਤੇ ਉਹਨਾਂ ਨੇ ਦੱਸਿਆ ਕਿ ਮੈਂ ਦੁਨੀਆ ਨਿਊਜ਼ 'ਤੇ ਹੈਗਾ ਤਾਂ ਤੁਸੀਂ ਆ ਜਾਓ ਅੱਛਾ ਜੀ ਉੱਥੇ ਗੇਟ 'ਤੇ ਵੀ ਕਹਿ ਦਿੱਤਾ ਕਿ ਮੈਂ ਮੇਰੇ ਮਹਿਮਾਨ ਆ ਰਹੇ ਉਹਨਾਂ ਨੂੰ ਅੰਦਰ ਭੇਜ ਦਿਓ ਉਹ ਜਿਹੜਾ ਬੰਦਾ ਬੈਠਾ ਸੀ ਰਿਸੈਪਸ਼ਨ 'ਤੇ ਉਹਨੇ ਕਿਹਾ ਕਿ ਮਾਨ ਸਾਹਿਬ ਦੇ ਬੇਟੇ ਉੱਥੇ ਫਿਰਨ ਡਏ ਨੇ ਇਹ ਬਾਹਰ ਹੀ ਖਲੋਤੇ ਜੇ ਉਹਨਾਂ ਜਾ ਕੇ ਮਿਲੋ ਤੁਹਾਨੂੰ ਸਿੱਧਾ ਮਾਨ ਸਾਹਿਬ ਕੋਲ ਲੈਣਗੇ ਟੀਪੂ ਸਾਹਿਬ ਅਮਾਨਤ ਅਲੀ ਸਾਹਿਬ ਅਤੇ ਮੈਂ ਖਲੋ ਗਿਆ ਕੋਲ ਆ ਕੇ ਕਿਤੇ ਉਹ ਪਾਰਟੀ ਅੰਦਰ ਆਈ ਹੈ ਇੰਝ ਵੇਖੂ ਕਿ ਤੂੰ ਮੇਰੇ ਮੋਢੇ 'ਤੇ ਨਹੀਂ ਕਰਨੇ
ਹੋਰ ਸੁਣਾ ਵੀ ਕੀ ਹਾਲ ਹੈ ਪਾਪਾ ਕਿਤੇ ਨਹੀਂ ਅਤੇ ਟੀਪੂ ਵੀ ਵੇਖ ਕੇ ਹੱਸ ਪਏ ਅਤੇ ਮਾਨੂ ਨਾਲ ਅਮਾਨਤ ਵਾਲੀ ਵੀ ਹੱਸ ਪਏ ਨਹੀਂ ਕਦੀ ਇੰਝ ਹੋਇਆ ਕਿ ਉਸਤਾਦ ਹੋਣ ਦੇ ਪੈਸੇ ਦੇਣੇ ਹੋਣ ਤਾਂ ਤੁਹਾਨੂੰ ਦੇ ਗਏ ਹੋਣ ਨਹੀਂ ਇੰਝ ਨਹੀਂ ਕਦੀ ਹੋਇਆ ਕਦੀ ਇੰਝ ਹੋਇਆ ਕਿ ਤੁਹਾਡੀ ਉਸਤਾਨੀ ਨੂੰ ਗੁੱਸਾ ਉਸਤਾਦ ਅਤੇ ਉਹਦੇ ਫੈਂਡੀ ਤੁਹਾਨੂੰ ਪੈ ਗਈ ਹੋਵੇ ਇਹ ਕਦੀ ਨਹੀਂ ਨਹੀਂ ਇੰਝ ਨਹੀਂ ਸੀ ਹੋਇਆ ਉਸਤਾਨੀਆਂ ਤਾਂ ਬੜੀ ਸ਼ਨਾਖਤ ਸੀਗੀ ਮਾਨੂ ਲਾ ਅਸਲ ਕਿਹੜਾ ਕਿਹੜਾ ਹੈ ਨਹੀਂ ਜੀ ਨਹੀਂ ਜਦੋਂ ਸ਼ੁਰੂ ਸ਼ੁਰੂ ਸ਼ਾਦੀ ਹੋਈ ਨਾ ਤੀਸਰੀ ਅੱਛਾ ਜੀ ਅਮਰ ਲੂਬਣਾ ਜੀ ਨਾ ਜੀ ਮੈਂ ਤਿੰਨਾਂ ਬੇਗਮਾਂ ਨੂੰ ਹੀ ਮਾਂ ਕਹਿੰਦਾ ਨਹੀਂ ਬਿਲਕੁਲ ਸਾਰੀ ਕਿਉਂਕਿ ਮੇਰੀਆਂ ਵਾਲਦਾਂ ਨੇ ਕਿਉਂ ਨਹੀਂ ਕਿਉਂ ਹਾਂਜੀ ਅਤੇ ਜਿਸ ਵੇਲੇ ਸ਼ਾਦੀ ਹੋਈ ਨਾ ਅਤੇ ਮੈਨੂੰ ਉਹਨਾਂ ਨੇ ਸੀ ਵੇਖਿਆ ਅੱਛਾ ਅਤੇ ਮੈਨੂੰ ਪਤਾ ਸੀ ਕਿ ਇਹ ਅਮਰ ਲੂਬਣਾ ਜੀ ਨੇ ਠੀਕ ਹੈ ਉਹ ਪਨੀਰ ਬਾਗੇ ਜਿੰਨਾ ਤੁਸੀਂ ਤਾਂ ਵੇਖਿਆ ਪੁਰਾਣਾ ਮਾਹੌਲ ਵੀ ਕਿ ਜਿਹੜਾ ਮੇਕਅਪ ਰੂਮ ਹੁੰਦਾ ਸੀ ਉਹਦੇ ਸਾਹਮਣੇ ਵੱਡਾ ਸ਼ੀਸ਼ਾ ਲੱਗਾ ਹੁੰਦਾ ਸੀ ਬਿਲਕੁਲ ਇੱਕ ਐਸੇ ਤਰ੍ਹਾਂ ਦਾ ਸੋਫਾ ਪਿਆ ਹੁੰਦਾ ਸੀ ਵੱਡਾ ਇਸੇ ਤਰ੍ਹਾਂ ਅਤੇ ਉਦੋਂ ਕੁਦਰਤੀ ਕਿਤੇ ਭਾਅ ਜੀ ਹੋਰਾਂ ਵਰਗੇ ਕੱਪੜੇ ਪਾ ਕੇ ਮੈਂ ਵੀ ਆ ਗਿਆ ਕਾਲੀ ਪੈਂਟ ਔਫ ਵਾਈਟ ਕੋਟ ਸਫੇਦ ਸ਼ਰਟ ਅਤੇ ਉਹ ਵੀ ਕਦੇ ਉਹੋ ਜਿਹੀ ਪਾ ਕੇ ਅਤੇ ਵਾਈਟ ਸ਼ੂਜ਼ ਪਾ ਕੇ ਆਏ ਸੀ ਅਤੇ ਮੈਂ ਉੱਥੇ ਨੱਚ ਕਰਕੇ ਟੇਡਾ ਜਿਹਾ ਹੋਇਆ ਸਦਰਾ ਉਹ ਅੰਮਾ ਜੀ ਆਏ ਨੇ ਅਤੇ ਇਹ ਕਿਤੇ ਦੋ ਤਿੰਨ ਦਿਨ ਤੋਂ ਉੱਧਰ ਗਏ ਹੀ ਨਹੀਂ ਸਰ ਤੀਸਰੇ ਘਰ ਗਏ ਹੀ ਨਹੀਂ ਸਰ ਗਿਆਰਾਂ ਸਰ ਸਰ ਉਹ ਕਿਤੇ ਲੱਭਦੇ ਲੱਭਦੇ ਉੱਥੇ ਆ ਗਏ ਉਹ ਇੰਨੀ ਕਰਕੇ ਉਹਨਾਂ ਨੇ ਵੇਖਿਆ ਨਾ ਤੂੰ ਸ਼ੀਸ਼ੇ ਦੇ ਸਾਹਮਣੇ ਮੈਂ ਨਜ਼ਰ ਆ ਰਿਹਾ ਤੂੰ ਉੱਥੇ ਹੀ ਦਰਵਾਜ਼ੇ ਨੂੰ ਇੰਨੀ ਫੜ ਕੇ ਖਲੋ ਗਏ ਨੇ ਅਮਨ ਸਾਹਿਬ ਇਹ ਕਿਹਾ ਹੈ ਆਪ ਤਿੰਨ ਦਿਨ ਸੇ ਗਰਮੇ ਹੀ ਨਹੀਂ ਆਏ ਮੈਂ ਜੀ ਵੇਖਿਆ ਸ਼ੀਸ਼ੇ 'ਚ ਮੈਂ ਹੋਈ ਤੇਰੀ ਅੰਮਾ ਜੀ ਨੇ ਤੇ ਭੁਲੇਖਾ ਖਾ ਗਏ ਨੇ ਮੈਂ ਨਾ ਮੁਸਕਰਾ ਲਾ ਪਿਆ ਜਬ ਦੇਖੋ ਮਜ਼ਾਕ ਮੈਂ ਪੜੇ ਰਹਿਤੇ ਹੋ ਆਪ ਮੈਂ ਕਿਹਾ ਹੋਰ ਮਾਂ ਹਾਂਡੀ 'ਚ ਪੈ ਜਾਂ ਇੰਨੀ ਦੇਰ ਨੂੰ ਪਿੱਛੋਂ ਬਾਬਾ ਜਾਨੀ ਆ ਗਏ ਮਾਨੂ ਲਾ ਸਾਹਿਬ ਮੈਂ ਉਹਨਾਂ ਨੂੰ ਪਿਆਰ ਨਾਲ ਬਾਬਾ ਜਾਨੀ ਕਹਿੰਦਾ ਸਾਂ ਅੱਲਾਹ ਤਾਲਾ ਜੰਨਤ ਨਸੀਬ ਕਰੇ ਅਤੇ ਇੰਨੀ ਕਰਕੇ ਤਾਂ ਅਮਾ ਜਿਹੜਾ ਦੇ ਮੋਢੇ 'ਤੇ ਹੱਥ ਮਾਰ ਕੇ ਤਾਂ ਕਹਿੰਦੇ ਨੇ ਲੂਬਣਾ ਹਾਏ ਮੈਂ ਮਰ ਗਈ ਤੁਸੀਂ ਇੱਧਰ ਉੱਤੇ ਉਹ ਕੌਣ ਹੈ ਮੈਨੂੰ ਕਹਿੰਦੇ ਉੱਠ ਖੋਤਿਆ ਜੇ ਮਸਾਂ ਮਸਾਂ ਮੈਂ ਤਿੰਨ ਕੀਤੀਆਂ ਤੂੰ ਖੋਣਾ ਚਾਹ ਰਿਹਾ ਮੈਂ ਫਿਰ ਆ ਕੇ ਗੋਡਿਆਂ ਨੂੰ ਹੱਥ ਲਾਇਆ ਮੈਂ ਕਿਹਾ ਜੀ ਮਾਂ ਜੀ ਅਸਲਾਮ ਵਾਲੇਕੁਮ ਯਾ ਇਹਦੀ ਮਦਦ ਕਹਿਣ ਲੱਗੀ ਪੁੱਤਰ ਤੂੰ ਮੈਨੂੰ ਮਾਂ ਕਿਸ ਚੱਕਰ 'ਚ ਕਿਹਾ ਤੂੰ ਤਾਂ ਮੇਰੇ ਨਾਲ ਵੀ ਵੱਡਾ ਲੱਗਣ ਡਿਆ ਫਿਰ ਖਾਨ ਸਾਹਿਬ ਨੇ ਕਿਹਾ ਉਹਨਾਂ ਕਿਹਾ ਪਹਿਲਾ ਸ਼ਗਿਰਦ ਹੈ ਮੇਰਾ ਇਹਦੀ ਮਾਂ ਹੀ ਹੋ ਤੁਸੀਂ ਬਿਲਕੁਲ ਸਹੀ ਬਿਲਕੁਲ ਸਹੀ ਅੱਛਾ ਉਸਤਾਦ ਹੋਰਾਂ ਨੇ ਮਾਸ਼ਾਅੱਲਾ ਤਿੰਨ ਚਾਰ ਸ਼ਾਦੀਆਂ ਕੀਤੀਆਂ ਹਾਂਜੀ ਅਤੇ ਤੁਸੀਂ ਕੋਈ ਆਪਣੇ ਉਸਤਾਦ ਨੂੰ ਇਸ ਮਾਮਲਾ 'ਚ ਕਾਫੀ ਕੀਤਾ ਨਹੀਂ ਜੀ ਦੋ ਦੁੱਖ 'ਚ ਜਾਣ ਲਈ ਇੱਕੋ ਹੀ ਬੜੀ ਹੁੰਦੀ ਇੱਕੋ ਸ਼ਾਦੀ ਇੱਕੋ ਹੀ ਸ਼ਾਦੀ ਸਰ ਕਿੰਨੇ ਬੱਚੇ ਤੇ ਪੰਜ ਬੇਟੇ ਨੇ ਪੰਜ ਬੱਚੇ ਨੇ ਜੀ ਇੱਕ ਬੇਟੀ ਅੱਛਾ ਜੀ ਚਾਰ ਬੇਟੇ ਨੇ ਮਾਸ਼ਾਅੱਲਾ ਚਾਰ ਬੇਟੇ ਇੱਕ ਬੇਟੀ ਹਾਂਜੀ ਅਤੇ ਬੇਟਿਆਂ 'ਚੋਂ ਕਿਸੇ ਨੂੰ ਸ਼ੌਕ ਹੈ ਕਿ ਤੁਹਾਡੀ ਰਾਹ 'ਤੇ ਟੁਰੇ ਹਾਂਜੀ ਇੱਕ ਨੂੰ ਹੈ ਇੱਕ ਨੂੰ ਹੈ ਆਕਾਸ਼ ਖਾਨ ਨੂੰ ਹੈ ਆਕਾਸ਼ ਖਾਨ ਨੂੰ ਆਕਾਸ਼ ਖਾਨ ਚਾਹੁੰਦਾ ਕਿ ਇਹ ਫੀਲਡ ਨੂੰ ਜੁਆਇਨ ਕਰੇ ਨਹੀਂ ਜੀ ਉਹ ਤਬਲਾ ਨਵਾਜ਼ ਵੀ ਅਤੇ ਨਾਲ ਗਿਟਾਰ ਵੀ ਸਿੱਖ ਰਿਹਾ ਅੱਛਾ ਮਤਲਬ ਮਿਊਜ਼ੀਸ਼ੀਅਨ ਬਣ ਰਿਹਾ ਮਿਊਜ਼ੀਸ਼ੀਅਨ ਬਣ ਰਿਹਾ ਹਾਂਜੀ ਅਤੇ ਤੁਸੀਂ ਉਹਨੂੰ ਮਤਲਬ ਹੌਸਲਾ ਅਫਜ਼ਾਈ ਕਰਦੇ ਜੀ ਮੈਂ ਉਹਨੂੰ ਹੌਸਲਾ ਅਫਜ਼ਾਈ ਕੀਤੀ ਜਿਸ ਵੇਲੇ ਉਹਨੇ ਮੈਨੂੰ ਕਿਹਾ ਕਿ ਪਾਪਾ ਜੀ ਮੈਂ ਨਾ ਤਬਲਾ ਸਿੱਖਣਾ ਚਾਹ ਰਿਹਾ ਮੈਂ ਕੋਈ ਸ਼ੁਕਰ ਕੋਈ ਤਾਂ ਮੇਰੇ ਤੇ ਗਿਆ ਬਿਲਕੁਲ ਸਹੀ ਠੀਕ ਹੈ ਹਾਂਜੀ ਫਿਰ ਉਹਨੂੰ ਮੈਂ ਜੋੜੀ ਲੈ ਕੇ ਦਿੱਤੀ ਅਤੇ ਬਾਕੀ ਤਿੰਨ ਪੁੱਤਰ ਕੂੜ ਦੇ ਮਤਲਬ ਨਹੀਂ ਮੂੜ ਕਹਿ ਤਾਂ ਨਹੀਂ ਹੈਗੇ ਕੂੜ ਤਾਂ ਨਹੀਂ ਹੈਗੇ ਲੇਕਿਨ ਇੱਕ ਨੂੰ ਮੈਂ ਪੇਂਟਿੰਗ ਦਾ ਕੰਮ ਨਾਲ ਹੈ ਜਿਹੜਾ ਆਪਣਾ ਹੁੰਦਾ ਪੇਂਟਰ ਦਾ ਕੰਮ ਆਰਟ ਦਾ ਕੰਮ ਹੈ ਉਹ ਸਿਖਾਇਆ ਅੱਛਾ ਜੀ ਇੱਕ ਬੱਚਾ ਜੋਬ ਕਰ ਰਿਹਾ ਠੀਕ ਹੈ ਇੱਕ ਬੱਚਾ ਐਫ 'ਚ ਪੜ੍ਹ ਰਿਹਾ ਠੀਕ ਹੈ ਜੀ ਸਾਡੀ ਭੈਣ ਤੁਹਾਡੀ ਬੀਵੀ ਤੁਹਾਡੇ ਕੰਮ ਤੋਂ ਖੁਸ਼ ਨੇ ਹਾਂਜੀ ਬੜੇ ਖੁਸ਼ ਸੱਤ ਅੱਠ ਮਹੀਨੇ ਹੋ ਗਏ ਨੇ ਉਹਦਾ ਮੇਰਾ ਸਾਥ ਛੁੱਟ ਗਿਆ ਓਫੋ ਅੱਲਾਹ ਨੂੰ ਪਿਆਰੇ ਹੋ ਗਏ ਅੱਲਾਹ ਨੂੰ ਪਿਆਰੇ ਹੋ ਗਏ ਸੋਰੀ ਮੈਨੂੰ ਯਾਦ ਨਹੀਂ ਰਿਹਾ ਅੱਲਾਹ ਨੂੰ ਜੰਨਤ ਜਗ੍ਹਾ ਦੇਵੇ ਬੜਾ ਸੋਹਣਾ ਤੁਹਾਡਾ ਉਹਨਾਂ ਨੇ ਵਕਤ ਕੱਢਿਆ ਬੜਾ ਅੱਛਾ ਅੱਛਾ ਜੀ ਫਿਰ ਤੁਸੀਂ ਨਿਸਾਰ ਵਟਸਐਪ ਕੋਲ ਚਲੇ ਗਏ ਜੀ ਮੈਂ ਨਿਸਾਰ ਵਟਸਐਪ ਨੂੰ ਸ਼ੁਰੂ ਕਰਤਾ ਇਹ ਇਹ ਇੱਕ ਜਿਹੜਾ ਤੁਸੀਂ ਆਪਣੀ ਭਾਬੀ ਦੀ ਗੱਲ ਕਰਨ ਡਏ ਸੋ ਕਿ ਵੇਖੋ ਤੁਸੀਂ ਕਿ ਅੱਲਾਹ ਪਾਕ ਨੇ ਅਗਰ ਮੇਰਾ ਰੰਗ ਕਾਲਾ ਬਣਾਇਆ ਅਤੇ ਮੇਰਾ ਫੇਸ ਕਿਸ ਆਰਟਿਸਟ ਨੇ ਮਿਲਾ ਦਿੱਤਾ ਵਰਲਡ ਫੇਮਸ ਆਰਟਿਸਟ ਅਮਾਨੁੱਲਾ ਖਾਨ ਸਾਹਿਬ ਅਤੇ ਜਿਹੜੀ ਮੈਨੂੰ ਬੇਗਮ ਅੱਲਾਹ ਤਾਲਾ ਨੇ ਅਤਾ ਕੀਤੀ ਉਹ ਇੰਡੀਅਨ ਮੰਦਾ ਕਨੀ ਨੇ ਜਿਹੜੀ ਰਾਮ ਤੇਰੀ ਗੰਗਾ ਮੈਲੀ ਹੋ ਗਈ ਅੱਛਾ ਜੀ ਇਸੇ ਤਰ੍ਹਾਂ ਦੀ ਖੂਬਸੂਰਤ ਅਤੇ ਬਿੱਲੀਆਂ ਅੱਖਾਂ ਅਤੇ ਮੈਨੂੰ ਕਹਿਣ ਲੱਗੇ ਬਾਬਾ ਜਾਨੀ ਅਮਾਨੁੱਲਾ ਸਾਹਿਬ ਇਹ ਸ਼ਾਦੀ ਰਿਸ਼ਤੇਦਾਰਾਂ 'ਚ ਕੀਤੀ ਲਵ ਰਿਸ਼ਤੇਦਾਰਾਂ 'ਚ ਲਵ ਮੈਰਿਜ ਸੀ ਨਹੀਂ ਲਵ ਮੈਰਿਜ ਹੁੰਦੀ ਤਾਂ ਫਿਰ ਅਗਲੀ ਮੁਕਰ ਗਈ ਸੀ ਫਿਰ ਤਾਂ ਨਹੀਂ ਨਾ ਇਹ ਤਾਂ ਫਿਰ ਨਾ ਹੋਣ ਵਾਲੀ ਗੱਲ ਸੀ ਅੱਛਾ ਜੀ ਅਤੇ ਅਮਾਨੁੱਲਾ ਸਾਹਿਬ ਮੈਨੂੰ ਕਹਿਣ ਲੱਗੇ ਉਹ ਖੋਤਿਆ ਕਿਸੇ ਵੇਲੇ ਆਪਣੀ ਬੇਗਮ ਹੀ ਮੈਨੂੰ ਮਿਲਾ ਮੈਂ ਅਲਮੋੜਾ ਲੈ ਕੇ ਆਇਆ ਮੁਲਾਕਾਤ ਹੋਈ ਅਤੇ ਉੱਠਦੇ ਸਿਰ 'ਤੇ ਪਿਆਰ ਪਿਊਰ ਦੇ ਕੇ ਅਤੇ ਕਹਿਣ ਲੱਗੇ ਕਿ ਪੁੱਤਰ ਮੈਨੂੰ ਇਹ ਦੱਸ ਵੀ ਤੇਰੀ ਅੰਮੀ ਦੀ ਨਜ਼ਰ ਕਮਜ਼ੋਰ ਤਾਂ ਨਹੀਂ ਕਿਤੇ ਬਹੁਤੀ ਵੀਕ ਤਾਂ ਨਹੀਂ ਕਹਿੰਦੇ ਕਿ ਨਹੀਂ ਜੀ ਕਹਿੰਦਾ ਫਿਰ ਇਹ ਕਿਵੇਂ ਪਸੰਦ ਆ ਕਿਵੇਂ ਹਾਂ ਹੋ ਗਈ ਹੈ ਇਹ ਕਿਵੇਂ ਹਾਂ ਹੋ ਗਈ
ਉਹ ਵਿਚਾਰੀ ਸਾਦਾ ਸੀ, ਉਹਨੂੰ ਬਰੀਕ ਗੱਲਾਂ ਦਾ ਪਤਾ ਕੋਈ ਨਹੀਂ ਸੀ। ਕਹਿ ਲੱਗੇ ਨੇ ਮੈਨੂੰ ਤਾਂ ਲੱਗਦਾ ਕਿ ਪੁੱਤਰ ਉਹ ਅੱਖਾਂ ਤੋਂ ਅੰਨੀ ਸੀ, ਇਹਨੂੰ ਤਾਂ ਦੂਜੀ ਵਾਰੀ ਗੁਸਾਲਣ ਨਹੀਂ ਦਿੰਦਾ, ਮੰਗਿਆ ਤੇ ਇੱਡੀ ਸੋਹਣੀ ਕੁੜੀ ਦੇਤੀ ਸੀ। ਜਾਂ ਫਿਰ ਮਹਾਨ ਸੋਹਣ ਦਾ ਮੁਰਸ਼ਦ ਡਾਡਾ ਹੈ ਕਿ ਜਿਹੜਾ ਇਹੀ ਗੱਲ ਹੈ ਕਿ ਮੁਰਸ਼ਦ ਹੀ ਡਾਡਾ ਹੈ ਜੀ। ਅੱਛਾ, ਤਾਂ ਫਿਰ ਤੁਸੀਂ ਵਨ ਮੈਨ ਸ਼ੋਅ ਵੱਲ ਚਲੇ ਗਏ ਜੀ? ਫਿਰ ਮੈਂ ਵਨ ਮੈਨ ਸ਼ੋਅ ਵੱਲ ਚਲਾ ਗਿਆ ਨਿਸਾਰ ਬਾਟ ਸਾਹਿਬ ਕੋਲ। ਅੱਛਾ ਜੀ, ਬਾਟ ਸਾਹਿਬ ਹੋਰਾਂ ਕੋਲ ਫਿਰ ਵਨ ਮੈਨ ਸ਼ੋਅ ਸਿੱਖਿਆ। ਵੈਰੀ ਗੁੱਡ, ਕਿਉਂਕਿ ਉਹ ਐਸੇ ਆਰਟਿਸਟ ਨੇ ਕਿ ਵਨ ਮੈਨ ਸ਼ੋਅ ਦੇ ਮਾਸਟਰ ਹੋਏ ਨੇ, ਕਿੰਗ ਹੋਏ ਨੇ ਜੀ, ਕਿੰਗ। ਕੋਈ ਸ਼ੱਕ ਨਹੀਂ। ਅਤੇ ਕੀ ਐਡਵਾਂਸ ਸਿੱਖੀਆਂ ਬਾਟ ਸਾਹਿਬ? ਤੁਸੀਂ ਬੜਾ ਸੁਣਿਆ ਹੈ ਅਤੇ ਹਾਂਜੀ ਪਹਿਲੀ ਵਾਰੀ ਤੁਹਾਨੂੰ ਸੁਣ ਰਿਹਾ ਸੀ। ਖੈਰ ਹੋਵੇ ਤੁਹਾਡੀ, ਅੱਲਾ ਉਹਨਾਂ ਦੀ ਹਯਾਤੀ ਕਰੇ ਅਤੇ ਤੁਹਾਡੀ ਵੀ ਹਯਾਤੀ ਕਰੇ। ਸਲਾਮਤ ਰਹੋ, ਸਦਾ ਸਲਾਮਤ ਰਹੋ ਤੁਸੀਂ, ਮੇਰੇ ਸਾਰੇ ਫਨਕਾਰ ਸਦਾ ਸਲਾਮਤ ਰਹਿਣ, ਮੇਰਾ ਪਾਕਿਸਤਾਨ ਸਦਾ ਆਬਾਦ ਰਹੇ। ਸਲਾਮਤ ਰਹੋ, ਖੈਰ। ਇੱਕ ਇੰਡੀਅਨ ਗਾਣੇ ਦੀ ਧੁਨ। ਅੱਛਾ ਜੀ, ਫਲੂਟ 'ਚ, ਕਿਉਂਕਿ ਬਾਟ ਸਾਹਿਬ ਫਲੂਟ ਦੀ ਆਈਟਮ ਬਹੁਤ ਕਰਦੇ ਨੇ। ਅੱਛਾ ਜੀ, ਸਾਰੀ ਦੁਨੀਆ ਮਿਲੇ ਵੀ ਤੋ ਕਿਆ ਕਿਆ ਹੈ। ਵਾਹ ਜੀ ਵਾਹ, ਬਹੁਤ ਅੱਛੇ ਤੁਸੀਂ ਤੁਰੇ ਹੋ ਉਸਤਾਦ ਦੇ ਕਦਮਾਂ ਉੱਤੇ ਜੀ। ਬਾਟ ਸਾਹਿਬ ਹੋਰਾਂ ਦੀ ਸਾਰੀ ਦੇਣ ਹੈ, ਅੱਲਾ ਤੁਹਾਨੂੰ ਕਾਮਯਾਬ ਕਰੇ। ਅਤੇ ਮੌਦਕ ਵਾਲਾ ਕੀ ਆਈਟਮ ਹੈ ਇਹ? ਮੌਦਕ ਵਾਲਾ ਆਈਟਮ ਸਰ ਉਹ ਇੰਝ ਹੈਗਾ ਕਿ ਮੌਦਕ ਖੂਹ 'ਚ ਜਿਹੜੀ ਮੋਟਰਸਾਈਕਲ ਚੱਲਦੀ ਨਾ, ਹਾਂ, ਉਹਦਾ ਕੀ ਅੰਦਾਜ਼ ਹੈ, ਔਰ ਜਿਹੜੇ ਬੰਦੇ ਅਨਾਊਂਸਮੈਂਟ ਕਰਦੇ ਨੇ ਤੁਸੀਂ ਵੇਖਿਆ ਹੀ ਹੋਏਗਾ, ਮੌਤ ਦੇ ਖੂਹ ਦੇ ਬਾਹਰ ਡਾਹੀ ਹੁੰਦੀ, ਪੈਂਦਾ 'ਚ ਲੱਤਾਂ ਫਸਾਈਆਂ ਹੁੰਦੀ, ਸ਼ਰਟ ਧੋਤੀ, ਅਤੇ ਸਾਰੀਆਂ ਗੱਲਾਂ ਮਾਇਕ 'ਚ ਕਰੀ ਹੁੰਦੇ ਨੇ, ਮੂੰਹ ਨਹੀਂ ਪਰਾਂ ਕਰਦੇ। ਸਹੀ, ਖੇਲ ਸ਼ੁਰੂ ਕਰ, ਟਿਕਟਾਂ ਲੈ ਜੋ, ਟਿਕਟਾਂ ਲੈ ਜੋ, ਟਿਕਟਾਂ ਲੈ ਜੋ, ਟਿਕਟਾਂ ਲੈ ਜੋ, ਹਰ ਸਾਲ ਹੀ ਮੇਲੇ ਤੋਂ ਆਉਂਦੇ, ਮੌਤ ਦਾ ਖੂਹ ਲਾਉਂਦੇ, ਟਿਕਟਾਂ ਲੈ ਜੋ, ਟਿਕਟਾਂ ਲੈ ਜੋ, ਟਿਕਟਾਂ ਲਈ, ਉਹ ਧਿਆਨ ਨਾਲ ਚਾਹ ਲਿਆ ਹੈ ਮੁੰਡਿਆ, ਕਿਤੇ ਢਿੱਡ ਨਾ ਸਾਲ ਲਈ, ਟਿਕਟਾਂ ਲਈ ਜੋ, ਟਿਕਟਾਂ ਲਈ ਜੋ, ਉਹ ਮਠਿਆਈ ਵਾਲਿਆ ਕੁੱਤੇ ਕੋਲੋਂ ਕਤਲਾਮਾ ਚੜਾ ਵੇਚਣਾ ਕੀ, ਟਿਕਟਾਂ ਲਈ ਜੋ, ਸਾਰੇ ਮੇਲੇ ਨੂੰ ਪਤਾ ਲੱਗ ਗਿਆ ਕੁੱਤਾ ਕਤਲਾਮਾ ਲੈ। ਖੇਲ ਸ਼ੁਰੂ ਕਰ, ਟਿਕਟਾਂ ਲਈ ਜੋ, ਟਿਕਟਾਂ ਲਈ ਜੋ, ਟਿਕਟਾਂ ਲਈ ਜੋ, ਉਹ ਜਿਹੜੀ ਮੋਟਰਸਾਈਕਲ ਹੈ ਸਰ, ਹਾਂ, ਉਹਨੂੰ ਦੋ ਬੰਦੇ ਧੱਕਾ ਲਾ ਕੇ ਸਟਾਰਟ ਕਰਦੇ ਨੇ, ਉਹੋ ਹੀ ਦੋ ਜਣੇ ਫਿਰ ਖਿੱਚ ਕੇ ਖਿਲਾਰ ਦਿਓ ਜੀ, ਖਲੋਂਦੀ ਵੀ ਨਹੀਂ, ਕਿਉਂਕਿ ਨਾ ਉਹਨੂੰ ਕਿੱਕ, ਨਾ ਬ੍ਰੇਕ, ਨਾ ਸਲੰਸਰ, ਕੁਛ ਨਾ, ਮਰਗਾਟ, ਲੁੰਡੀ ਜੀ ਮੋਟਰਸਾਈਕਲ ਹੁੰਦੀ, ਇਸੇ ਤਰ੍ਹਾਂ ਹੀ ਉਹਨੂੰ ਦੋ ਬੰਦੇ ਧੱਕਾ ਲਾ ਰਹੇ ਨੇ ਤਾਂ ਉਹੀ ਖਿੱਚ ਰਹੇ ਨੇ। ਬਹੁਤ ਅੱਛੇ, ਬੜਾ ਜ਼ੋਰ ਲੱਗਦਾ ਨਹੀਂ, ਮੋਟਰਸਾਈਕਲ ਚਲਾਉਣ ਤੋਂ ਬਾਅਦ ਐਕਸਪ੍ਰੈਸ਼ਨ ਹੋ ਜਾਂਦਾ ਬੰਦੇ ਦਾ। ਅੱਛਾ, ਤੁਸੀਂ ਇਹ ਵੇਖੋ
अगर कोई तुहाडे वर्गा या सखावत नाथ वर्गा मुंडा करदा गोरे रंग दा ते उहदा ते रंग लाल हो जाणा सी ना ते मेरा डार्क ब्राउन हो गया तुहाडा ही लाल हो गया सिर्फ अखा होर ए ते मजीद कोई वर्णन शदी आठवा लोई सरदार साहब तुसी डॉगी दी कदी गुफ्तगू नहीं सुनी ਨਹੀਂ ਡੋਗੀ ਤਾਂ ਸਿਰਫ ਭੌਂਕਦਾ ਗੁਫਤਗੂ ਤਾਂ ਨਹੀਂ ਕਰਦਾ ਸਰ ਉਹਨਾਂ ਦੀ ਇੱਕ ਆਪਣੀ ਲੈਂਗੁਏਜ ਹੈ ਤੁਸੀਂ ਵੇਖਿਆ ਹੋਏਗਾ ਅਕਸਰ ਕਿ ਇੱਕ ਕੁੱਤਾ ਗਲੀ ਦੀ ਪਰਲੀ ਨੁੱਕਰ 'ਤੇ ਬੋਲਦਾ ਹੈ ਉਹ ਚੁੱਪ ਕਰਦਾ ਅਤੇ ਇੱਧਰ ਦਾ ਬੋਲਦਾ ਯਾਨੀ ਉਹਨਾਂ ਦੀ ਕੋਈ ਆਪਸ 'ਚ ਲੈਂਗੁਏਜ ਹੈ ਨਹੀਂ ਇਹ ਤਾਂ ਵੈਸੇ ਮੈਂ ਨੋਟ ਕੀਤਾ ਕਿ ਅਗਰ ਕੋਈ ਇੱਧਰੋਂ ਬੋਲ ਰਿਹਾ ਤਾਂ ਉਸ ਤੋਂ ਬਾਅਦ ਉੱਧਰੋਂ ਵੀ ਬੋਲਦਾ ਉੱਧਰੋਂ ਹੀ ਬੋਲਦਾ ਉਹ ਜਵਾਬ ਦਿੰਦਾ ਉਹਨੂੰ ਅੱਛਾ ਜੀ ਹਾਂਜੀ ਕਿਉਂਕਿ ਕੁਛ ਕੁੱਤੇ ਹੁੰਦੇ ਨੇ ਜੇ ਗਲੀਆਂ 'ਚ ਬੈਠੇ ਐਵੇਂ ਜਾਂਦੇ ਮੋਟਰਸਾਈਕਲ ਵਾਲੇ ਨੂੰ ਪੈਣ ਦੇਣ ਐਵੇਂ ਕਾਰ ਵਾਲੇ ਨੂੰ ਪੈਣ ਦੇਣ ਵੀ ਬੰਦਾ ਪੁੱਛਿਓ ਅੰਦਰ ਬੈਠਾ ਬਾਹਰ ਤਾਂ ਤੁਹਾਨੂੰ ਕੱਢ ਨਹੀਂ ਸਕਦਾ ਅਬ ਕੀ ਦੁਸ਼ਮਣੀ ਹਾਂ ਅਸਲ 'ਚ ਨਾ ਇਹ ਉਹ ਕੁੱਤੇ ਨੇ ਇਹ ਉਹ ਡੌਗੀ ਨੇ ਜਿਹੜੇ ਕਦੇ ਨਾ ਚੰਗਿਆਂ ਕੁੱਤਿਆਂ 'ਚ ਬੈਠੇ ਨਾ ਕਦੇ ਸਕੂਲੇ ਗਏ ਅੱਛੀ ਕੰਪਨੀ 'ਚ ਮਿਲੀ ਅੱਛੀ ਕੰਪਨੀ ਨਹੀਂ ਇਹਨਾਂ ਨੂੰ ਮਿਲੀ ਮਸਲ ਕੋਈ ਪੜ੍ਹਿਆ ਲਿਖਿਆ ਬੰਦਾ ਹੋਵੇਗਾ ਨਾ ਅਤੇ ਤੁਸੀਂ ਬਹਿਲ ਜਾ ਕੇ ਦਿੱਤੀ ਹੈ ਤੁਸੀਂ ਪੈਂਟ ਕੋਟ ਪਾਇਆ ਤਾਂ ਤੁਹਾਡੇ ਨੇ ਇੰਗਲਿਸ਼ 'ਚ ਗੁਫ਼ਤਗੂ ਕਰਦਾ ਉਹ ਹਾਂ ਜਿਹੜੇ ਬੰਦਾ ਨਹੀਂ ਵਾਕਫ ਉਹਨੂੰ ਉਹਨੇ ਗੇਟੋਂ ਬਾਹਰ ਕੱਢ ਕੇ ਆਣਾ ਅੱਛਾ ਜੀ ਹਾਂ ਉਹਦੇ ਨੂੰ ਬੋਲਦਾ ਵੀ ਬਦਤਮੀਜ਼ ਨਾ ਵੀ ਧੋਤੀ ਵਾਲੇ ਦੀ ਇੱਜ਼ਤ ਹੀ ਨਹੀਂ ਨਾ ਕਰਨੀ ਉਹਨੇ ਅੱਛਾ ਜੀ ਤੇ ਜਿਹੜੇ ਪਿੰਡਾਂ ਥਾਵਾਂ 'ਚ ਕੁੱਤੇ ਰੱਖੇ ਹੁੰਦੇ ਨੇ ਵੱਡਿਆਂ ਡੇਰਿਆਂ 'ਤੇ ਵੱਡੇ ਮੂੰਹ ਵਾਲੇ 12 ਰੋਟੀਆਂ ਇੱਕ ਟਾਈਮ ਦੀਆਂ ਉਹਨੂੰ ਖਾ ਖਾ ਕੇ ਹੋਸ਼ ਨਹੀਂ ਹੁੰਦੀ ਉਹਨੂੰ ਚੌਧਰੀ ਪੁੱਛ ਲਏਗਾ ਨਾ ਉਹ ਡੱਬੂ ਉਹ ਕੋਈ ਆਇਆ ਸੀ ਕੋਈ ਕੌਣ ਆਇਆ ਤੇ ਕੌਣ ਗਿਆ ਰੋਟੀ ਨਹੀਂ ਖਾਧੀ ਰੋਟੀ ਨਹੀਂ ਖਾਧੀ ਮੱਤ ਵੱਜੀ ਪਈ ਅੱਛਾ ਜੀ ਉਹ ਮੈਨੂੰ ਰੋਟੀ ਤੋਂ ਯਾਦ ਆ ਗਿਆ ਕਿ ਬਾਬਾ ਜਾਨੀ ਇਮਾਨੁੱਲਾ ਸਾਹਿਬ ਲਾਟੂ ਨੂੰ ਪੈਸੇ ਦਿੱਤੇ ਛੋਟੇ ਸ਼ਗਿਰਦ ਨੂੰ ਕਹਿਣ ਲੱਗੇ ਜਾ ਸ਼ੀਫੇ ਕੋਲੋਂ ਨਾ ਲਾਓ ਰੋਟਲ ਤੋਂ ਤਰਾ ਕੀਮਾ ਮੈਨੂੰ ਆਖ ਲਿਆ ਉਹਨੂੰ ਪੈਸੇ ਪੂਹੇ ਦਿੱਤੇ ਤੂੰ ਆਇਆ ਜਿਸ ਵੇਲੇ ਤਾਂ ਕਹਿੰਦੇ ਨੇ ਉਹ ਲੈ ਰੋਟੀ ਆ ਜੀ ਲੰਗਰ ਲੈ ਕਹਿੰਦੇ ਉਹ ਮਰੇ ਤੈਨੂੰ ਮੈਂ 5000 ਦੇ ਕੇ ਘੱਲਿਆ ਫਿਰ ਤੂੰ ਲੰਗਰ ਹੀ ਲੈ ਲੰਗਰ ਤਾਂ ਬਹੁਤ ਸਸਤਾ ਹੁੰਦਾ ਹਾਏ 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 ਵਾਹ ਜੀ ਵਾਹ ਮਾਨ ਸੋਹਣਾ ਸਾਹਿਬ ਤੁਹਾਡੇ ਨਾਲ ਬੜੀ ਨਿਸ਼ਚਿਤ ਅੱਛੀ ਸਾਡੀ ਰਹੀ ਅੱਲਾ ਤੁਹਾਨੂੰ ਸਲਾਮਤ ਰੱਖੇ ਔਰ ਸਿਹਤ ਦੇਵੇ ਔਰ ਤੁਸੀਂ ਇਸੇ ਤਰ੍ਹਾਂ ਹੱਸਦੇ ਖੇਡਦੇ ਨਜ਼ਰ ਆਓ ਅੱਜ ਸਾਡੇ ਨਾਲ ਜੀ ਅਮਾਨ ਸੋਹਣਾ ਸਾਹਿਬ ਸਨ ਇਨਸ਼ਾ ਅੱਲਾ ਤਾਲਾ ਅੱਜ ਅਸੀਂ ਅਮਾਨੁੱਲਾ ਸਾਹਿਬ ਦੀਆਂ ਯਾਦਾਂ ਤਾਜ਼ੀਆਂ ਕੀਤੀਆਂ ਨੇ ਔਰ ਇਸੇ ਤਰ੍ਹਾਂ ਅਸੀਂ ਫਿਰ ਕਿਸੇ ਨਵੇਂ ਫਨਕਾਰ ਨਾਲ ਤੁਹਾਡਾ ਮਿਲਾਂਗੇ ਅਮਾਨ ਸੋਹਣਾ ਜੀ ਨੂੰ ਔਰ ਆਪਣੇ ਸਰਦਾਰ ਕਮਾਲ ਨੂੰ ਇਜਾਜ਼ਤ ਦਿਓ ਅੱਲਾ ਹਾਫਿਜ਼